ਭਾਈ ਜਾਨ ਬੇਲੀਆਂ ਦੀ ਗੱਲ ਕਰਦਾ ਪਿਆ ਇਹਨਾਂ ਸੈਫੀ ਬਤਨ ਬੇਲੀ ਬਣਾਇਆ ਇਸ ਵਾਸਤੇ ਚਲੋ ਇਹ ਤਾਂ ਖੁਸ਼ ਕਿਸਮਤ ਆ ਜੇ ਤਾਂ ਬੇਲੀ ਬਣ ਗਿਆ ਪਿੱਛੇ ਜੋ ਵੀ ਹੋਇਆ ਕਿਸਮਤ ਦੀ ਗੱਲ ਹੈ ਮੈਂ ਇੱਕ ਮਸਨਵੀ ਨਜ਼ਮ ਜਨਾਬ ਦੇ ਗੋਸ਼ ਗੁਜ਼ਾਰ ਪਿਆ ਕਰੇ ਨਾ ਮਲਕ ਅਸਮਤੁੱਲਾ ਸਗਲਾ ਸਾਹਿਬ ਮਾਰ ਕਾਸਿਮ ਕਾਲੂਆਣਾ ਸਾਹਿਬ ਰਾਏ ਅਜਬ ਗੁਲ ਕਲੇਰਾ ਸਾਹਿਬ ਜੁਮਲਾ ਬਾਬ ਕਿ ਗੱਲ ਸੁਣ ਮੇਰੇ ਪਿਆਰ ਦਾ ਰਾਜਾ ਗੱਲ ਸੁਣ ਮੇਰੇ ਪਿਆਰ ਦਾ ਰਾਜਾ ਦਿਲ ਦੀ ਸਾਨਲ ਬਾਰ ਦਾ ਰਾਜਾ ਤੇਰੀਆਂ ਯਾਦਾਂ ਚੂਰ ਚਕੀਤਾ ਹੈ ਮੈਨੂੰ ਦਿਲ ਮਜਬੂਰ ਚਕੀਤਾ ਹੈ ਤੇਰੇ ਰਾਹ ਤੇ ਆਣ ਖਲੋਤਾ ਰੱਖੀ ਸਾਜਿਆ ਮਾਣ ਖਲੋਤਾ ਮੇਰੀ ਗੱਲ ਮਹਿਸੂਸ ਨਾ ਕਰਨਾ ਬਹੁਤ ਸ਼ੁਕਰੀਆ ਜੀ ਪੀਰ ਮਗਰ ਸ਼ਾਹ ਜੀ ਭਾਈਆਂ ਜਨਾਬੇ ਮੋਹਤਰਮ ਮਲਿਕ ਇਮਤਿਆਜ਼ ਵਟੂ ਸਾਹਿਬ ਜਨਾਬੇ ਸਈਦ ਮੈਂ ਸਾਹਿਬ ਜਨਾਬੇ ਅੱਬਾਸ ਖੋਖਰ ਸਾਹਿਬ ਭਾਈਜਾਨ ਮੇਰੇ ਪਿਆਰੇ ਦੋਸਤ ਜਨਾਬ ਸ਼ਬਾਸ ਖੋਖਰ ਸਾਹਿਬ ਖਿਦਰ ਖੋਖਰ ਸਾਹਿਬ ਜੁਮਲਾ ਆਬਾਬ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਪਿਛਲੇ ਵੀਰਾ ਰੋਲਾ ਮੁਕਿਆ ਹੈ ਨਜ਼ਮ ਮੈਂ ਇਸੇ ਤੂੰ ਡੱਕੀ ਆਈ ਬਿਸਮਿਲਾ ਜੀ ਪੀਰ ਮਗਰ ਸ਼ਾਹ ਪੀਰ ਮੁਖਤਿਆਰ ਸ਼ਾਹ ਦੀ ਆਮਦ ਤੇ ਨਜ਼ਮ ਸ਼ੁਰੂ ਕੀਤੀ ਆਈ ਭਾਈਜਾਨ ਗੱਲ ਸੁਣ ਮੇਰੇ ਪਿਆਰ ਦਾ ਰਾਜਾ ਦਿਲ ਦੀ ਸੰਦਲ ਬਾਰ ਦਾ ਰਾਜਾ ਤੇਰੀਆਂ ਯਾਦਾਂ ਚੂਰ ਚਕੀਤਾ ਹੈ ਮੈਨੂੰ ਦਿਲ ਮਜਬੂਰ ਚਕੀਤਾ ਹੈ ਤੇਰੇ ਰਾਹ ਤੇ ਆਣ ਖਲੋਤਾ ਰੱਖੀ ਸਾਜਿਆ ਮਾਣ ਖਲੋਤਾ ਮੇਰੀ ਗੱਲ ਮਹਿਸੂਸ ਨਾ ਕਰਨਾ ਅੱਜ ਮੈਨੂੰ ਮਾਯੂਸ ਨਾ ਕਰਨਾ ਤੂੰ ਦਿਲ ਬਰਦੇ ਪਿਆਰ ਦੀ ਖਾਤਰ ਤੇਰੇ ਹਿੱਕ ਦੀਦਾਰ ਦੀ ਖਾਤਰ ਹੱਥਾਂ ਦੇ ਵਿੱਚ ਕਾਸਾ ਚਾਇਆ ਹੈ ਮੰਗਤੇ ਆਲਾ ਵੇਸ ਬਣਾਇਆ ਹੈ ਦਰ ਦਰ ਤੂੰ ਝਿੜਕੀਂਦਾ ਵਤਨਾ ਪੱਥਰਾਂ ਨਾਲ ਚੁਟੀਂਦਾ ਵਤਨਾ ਇਸ ਦਿਨ ਦਾ ਮੈਂ ਡਿੱਠਾ ਹੈ ਤੈਨੂੰ ਰੱਬ ਜਾਣੇ ਕੀ ਹੋ ਗਿਆ ਮੈਨੂੰ ਬਿਸਮਿਲਾ ਕਰਾਂ ਜਿਸ ਦਿਨ ਦਾ ਮੈਂ ਡਿੱਠਾ ਹੈ ਤੈਨੂੰ ਰੱਬ ਜਾਣੇ ਕੀ ਹੋ ਗਿਆ ਮੈਨੂੰ ਬਹੁਤ ਸ਼ੁਕਰੀਆ ਮੇਰੇ ਬਹੁਤ ਹੀ ਪਿਆਰੇ ਭਾਈ ਰਾਏ ਅਜਬ ਗੋਲ ਕਲੇਰਾ ਸਾਹਿਬ ਤੁਹਾਡੀਆਂ ਮੁਹੱਬਤਾਂ ਜਿਸ ਦਿਨ ਦਾ ਮੈਂ ਡਿੱਠਾ ਤੈਨੂੰ ਰੱਬ ਜਾਣੇ ਕੀ ਹੋ ਗਿਆ ਮੈਨੂੰ ਤੇਰੀਆਂ ਨੀਲੀਆਂ ਨੀਲੀਆਂ ਅੱਖੀ ਮੈਂ ਤੂੰ ਢੇਰ ਨਸ਼ੀਲੀਆਂ ਅੱਖੀ ਸੋਹਣਿਆਂ ਤੇ ਸ਼ਰਮੀਲਿਆਂ ਹੋਠਾਂ ਲੂਡਿਆਂ ਤੇ ਸ਼ਰਮੀਲਿਆਂ ਹੋਠਾਂ ਲੂਡਿਆਂ ਤੇ ਸ਼ਰਮੀਲਿਆਂ ਹੋਠਾਂ ਮੇਰਾ ਸੁੱਖ ਤੇ ਚੈਨ ਮਜਾਇਆ ਹੈ ਮੈਥੂ ਆਪਣਾ ਵਤਨ ਛੁੜਾਇਆ ਹੈ ਜ਼ਹਿਰ ਗਮਾਂਦਾ ਹੱਸ ਕੇ ਪੀਤਾ ਤੇਰੇ ਕਾਣ ਮੈਂ ਕੇ ਨਹੀਂ ਕੀਤਾ ਜ਼ਹਿਰ ਗਮਾਂਦਾ ਬਿਸਮਿਲਲਾ ਮੁਰਸ਼ਿਦ ਜ਼ਾਦਾ ਜ਼ਹਿਰ ਗਮਾਂਦਾ ਹੱਸ ਕੇ ਪੀਤਾ ਤੇਰੇ ਕਾਣ ਮੈਂ ਕੇ ਨਹੀਂ ਕੀਤਾ ਜਗ ਦੀਆਂ ਬਦੀਆਂ ਸਿਰ ਤੇ ਚਾਈਆਂ ਨੀਂਦਰਾਂ ਤੇ ਦੇ ਕਾਣ ਵਜਾਈਆਂ ਆਕੇ ਅੱਜ ਵੀ ਬੈਠਾ ਰਾਹ ਤੇ ਕਰ ਅਹਿਸਾਸ ਖੁਦਾ ਦੇ ਨਾਂ ਤੇ ਉਹ ਸਿੱਖ ਦੀ ਤਾਰ ਹਵੇਲੀ ਬਣ ਜਾ ਬੜਿਆ ਹੁਣ ਤਾਂ ਬੇਲੀ ਬਣ ਜਾ ਬਿਸਮਿਲਲਾ ਕਰਾਂ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਜੀ ਬਹੁਤ ਸ਼ੁਕਰੀਆ ਜਨਾਬ ਮਲਕ ਅਸਮਤ ਸਗਲਾ ਸਾਹਿਬ ਜੀ ਪੜ ਜਾ ਵਿਆਦਾ ਮੈਂ ਪੜ ਜਾ ਸਾ ਵਾਹ ਭਾਈ ਵਾਹ ਅੱਲਾ ਵੇਖੇ ਨਜ਼ਮ ਦਾ ਫਾਇਦਾ ਹੋਇਆ ਇੱਕ ਦੋੜਾ ਪੀਰ ਅਲੀ ਜ਼ੈਨ ਬਾਦਸ਼ਾਹ ਸਾਹਿਬ ਦਾ ਸਦਾ ਬਾਰ ਹੁਕਮ ਜਦੋਂ ਕਹਿਣਾ ਮੈਂ ਆਉਣ ਲੱਗਾ ਉਹਨਾਂ ਹੁਕਮ ਕਰਨਾ ਹੁੰਦਾ ਹੈ ਤੇ ਸਪੈਸ਼ਲ ਨਜ਼ਰ ਕਰਦਾ ਪਿਆ ਚੌਧਰੀ ਅਸਲਾਨ ਤਾਰਿਕ ਜੱਟ ਸਾਹਿਬ ਆਫ ਰਾਮੇ ਸ਼ਾਹ ਭਾਈਜਾਨ ਦੋੜੇ ਤੇ ਤਵੱਜੋ ਕਰਨੀ ਹੈ ਚੌਧਰੀ ਅਸਲਾਨ ਤਾਰਿਕ ਜੱਟ ਸਾਹਿਬ ਕਿ ਤੇਰੇ ਹੱਥ ਨੂੰ ਜਦਣ ਦਾ ਹੱਥ ਲਾਇਆ ਹੈ ਤੇਰੇ ਹੱਥ ਨੂੰ ਜਦਣ ਦਾ ਹੱਥ ਲਾਇਆ ਏ ਤੋਰੀ ਪਿਆਰ ਦੀ ਚਸ ਹੋ ਗਈ ਏ ਹੱਕੜੀ ਪਿੱਤਲ ਦੀ ਵੱਧ ਗਈ ਏ ਸੋਨੇ ਤੂੰ ਤੇਰੇ ਨਾਲ ਦੀ ਮਸ ਹੋ ਗਈ ਏ ਤੇ ਅਸੀਂ ਆਕਿਬ ਹੁਸਨ ਸ਼ਨਾਸਾ ਸੇ ਅਸੀਂ ਆਕਿਬ ਹੁਸਨ ਸ਼ਨਾਸਾ ਸੇ ਤਾਂ ਹੀ ਜਿੰਦ ਬੇਵਸ ਹੋ ਗਈ ਏ ਵਾ ਸੋਨੇ ਮੋਂ ਮੋਂ ਵੇਖਣ ਦੁਨੀਆ ਤੇ ਤੈਥੇ ਆਣ ਕੇ ਬਸ ਹੋ ਗਈ ਏ ਬਹੁਤ ਸ਼ੁਕਰੀਆ ਜੀ ਬਿਸਮਿਲਲਾ ਜੀ ਮਨਜ਼ੂਰ ਜਲੋਕਾ ਸਾਹਿਬ ਜਨਾਬੇ ਰਿਆਜ਼ ਸਿਪਰਾ ਸਾਹਿਬ ਬਿਸਮਿਲਲਾ ਜਨਾਬ ਕਲੇਰਾ ਸਾਹਿਬ ਭਾਈਜਾਨ ਹੁਣ ਅੱਗੋਂ ਮੈਂ ਸ਼ਹਿਰ ਸੱਦਦਾ ਪਿਆ ਫਰਮਾਇਸ਼ਾਂ ਹਨ ਲੇਕਿਨ ਮੁੜ ਵੀ ਚੌਂਕੇ ਚਲੋ ਸੋਹਣਿਆਂ ਦੀ ਗੱਲ ਸ਼ੁਰੂ ਹੋਈ ਹੈ ਨਾ ਤੇ ਮੈਂ ਕੈਪਟਨ ਸਾਹਿਬ ਸਾਰੀ ਸੰਗਤ ਦੀ ਨਜ਼ਰ ਇੱਕ ਹੋਰ ਦੌੜਾ ਪਿਆ ਕਰੇ ਨਾ ਕਿ ਤੂੰ ਬੰਦਾ ਤਾਂ ਡਿੱਠਿਆਂ ਹੀ ਮਹਿਲਾ ਹੋਣਾ ਹੈ ਮਰਜ਼ੀ ਆ ਲਿਓ ਆ ਪਗੜੀ ਵਾਲੀ ਜਗਾਈ ਬਿਸਮਿਲਲਾ ਜਗਾਈ ਜਗਾਈ ਜਾ ਕੀ ਸੋਹਣਾ ਮੇਰਾ ਤੂੰ ਬੰਦਾ ਤਾਂ ਓ ਤੂੰ ਬੰਦਾ ਤਾਂ ਡਿੱਠਿਆਂ ਹੀ ਮਹਿਲਾ ਹੋਣਾ ਹੈ ਅੱਲਾ ਬਖਸ਼ਿਆ ਰੂਪ ਸਜੀ ਲਈ ਅਸ਼ਲ ਕਹਿੰਦੀ ਨਜ਼ਰ ਨਾ ਲੱਗ ਜਾਵੀ ਅੱਖ ਚੀਰਵੀ ਬੁੱਤ ਲਚਕੀ ਲਈ ਤੇ ਰੁੱਠਾ ਨਾ ਕਰ ਨਿਸਾਰਤੁੱਲਾ ਰੁੱਠਾ ਨਾ ਕਰ ਆਕਿਬ ਕਮਲੇ ਦਾ
تیرے باجو بسم اللہ میں نوکر جناب مٹھو جی مٹھو مرشد زادہ بسم اللہ جی مرشد زادہ علی زین بادشاہ جی بسم اللہ مرشد زادہ علی بہادر شیرازی صاحب سائیں تو بندہ تھا ڈٹھی آئی میلا ہونا ہے اللہ بخشیا روپ سجی لئی ماشاء اللہ کہندی نظر نہ لگ جاوی اکھ چیروی بہت لچکی لئی تے رٹھا نہ کر عاقب کملے دا تیرے باجو کوڑ وسی لئی اوئے ہار کہندی گل نہ مان لئی کر اے ملک بڑا دردی لئی بستے رہو جی بسم اللہ ہن اتھو سور چاونا ہے مشاعرے دا بھائیان مشاعرے دا ایک سور بدھاونا ہے اسامی جی جی بسم اللہ مار قاسم دے حکم تے اے او شاعر ہے جے نو زمانہ سنن دا فرمائشاں کریندا ہے تے اے مینوں فرمائشاں کر کے شعر سندا ہے میری واسطے اعزاز ہے کہیں دا کوئی پردیس گیا ہویا ہی نا تے او موسم آیا ہے سگواں ٹھڈی میٹھی روت آئی ہے پیر مختار شاہ جی اداس ہویا ہے نا تے ایدے ہو گئی آئی جس رات گئی آئی اس رات کھلو کے حسین کے نا ایدے ہو گئی آئی ادائی منہ کر کے تے ساتھ مار کے آتا ہے کہ انگے وانگ بہار آئی وطنا تے آ کر ونج آپ تسلیاں اے راوی ہے سہی انگے وانگ بہار آئی وطنا تے آ کر ونج آپ تسلیاں اوے انگے قیدن شرم دی چادر وچ پھل بنن تو پہلے کلیاں تے جدا رکھنا ہے نرم کلینا تے جدا رکھنا ہے نرم کلینا تے پیراں دیاں نازک تلیاں او تینو عاقب یاد دام دیاں او سن ساڈے تھے دیاں کچیاں گلیاں بستے رہو جی جس شہر نو میں سدواں او دی واسطے مینوں اتنی محنت کرنی پئی ہے میں اگلی ویری سنا دسا نوکری دسا ہن زیادہ ٹائم ضائع نہیں کرنا جی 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 ٹھیک ہو گیا جی بسم اللہ نہیں گھر نہیں لا جاونا تے وہ رل کے پڑھنے جی پیر علی زین بادشاہ جی تہاڈی نظر شیر پہ کرے نا کہ بہو کیتی ہے کوشش میرا وس نہیں چلیا راوی والے او بہو کیتی ہے کوشش میرا وس نہیں چلیا کیویں عاقب شکل وسارا تیرے پھلاں تو نازک جو بندہ پیاں کرن طواف پہارا تے تک بلیاں دی باریک بناوٹ تک بلیاں دی باریک بناوٹ دتے چھوڑ قلم فنکارا او جیڑا ویدا یاد آئے ہوٹ تا نہیں ہے خون اچ تر تلوارا جوانیاں مانو جس شہر نو میں سٹائی تے سدیندا پیا کسے تعارف دا محتاج نہیں اور او دی واسطے میں ایک مصرع پڑھدا ہوں نامار قاسم بھائی ساڈی دنیا فین آئی رستم جایا تیرے فین ہو گئے ہیں اسی یار یار جیڑا تاڑیاں دا کڑکار نہ مرے تاڑیاں دا کڑکار نہ اسی تو میں شہر نو نہ سدے سا تاڑیاں دے کڑکار اچ فخر منڈی بہودین جناب رستم شہزاد رستم جایا صاحب بھرپور تاڑیاں دا استقبال کرنا ہے جایا صاحب تیری دنیا فین آئی رستم جایا تیرے فین ہو گئے ہیں اسی ایک سونا جے نعرہ سنا بنا ہے نعرہ ہے